Ymedia Group, the fastest growing media group in North America. Ymedia crime report ਦੇ ਵਿੱਚ ਟੋਰਾਂਟੋ ਪੁਲਿਸ ਨੇ ਇੱਕ ਮੇਜਰ ਬ੍ਰੇਕ ਐਂਡ ਐਂਟਰ ਅਤੇ ਡਰੱਗ ਇਨਵੈਸਟੀਗੇਸ਼ਨ ਵਿੱਚ 3 ਬੰਦੇ ਅਰੈਸਟ ਕੀਤੇ ਨੇ ਤੇ ਹੋਰ 4 ਸਸਪੈਕਟਸ ਦੀ ਤਲਾਸ਼ ਜਾਰੀ ਹੈ। ਇਹ ਇਨਵੈਸਟੀਗੇਸ਼ਨ ਜੋ ਪ੍ਰੋਜੈਕਟ ਸਲੈਜਹੈਮਰ ਦੇ ਨਾਮ ਨਾਲ ਚੱਲੀ ਦਸੰਬਰ 2024 ਦੇ ਵਿੱਚ ਡੰਡਸ ਸਟਰੀਟ ਵੈਸਟ ਤੇ ਇਸਲਿੰਗਟਨ ਐਵਨਿਊ ਏਰੀਆ ਵਿੱਚ ਹੋਏ 2 ਬ੍ਰੇਕ-ਇਨਸ ਤੋਂ ਬਾਅਦ ਸਟਾਰਟ ਹੋਈ। ਇਸ ਕੇਸ ਦੇ ਵਿੱਚ ਸਸਪੈਕਟਸ ਨੇ ਸਲੈਜਹੈਮਰ ਦੇ ਨਾਲ ਅਪਾਰਟਮੈਂਟ ਵਿੱਚ ਐਂਟਰੀ ਲਈ ਪਰ ਕੋਈ ਚੋਰੀ ਨਹੀਂ ਹੋਈ ਤੇ ਕਿਸੇ ਨੂੰ ਕੋਈ ਚੋਟ ਨਹੀਂ ਆਈ। 2 ਦਿਨ ਬਾਅਦ ਸੇਮ ਏਰੀਆ ਦੇ ਵਿੱਚ ਦੂਜਾ ਬ੍ਰੇਕ-ਇਨ ਹੋਇਆ। ਪੁਲਿਸ ਨੇ ਸਰਚ ਵਾਰੰਟ ਐਗਜ਼ੀਕਿਊਟ ਕਰਕੇ 5.5 ਕਿਲੋ ਮੀਥਮਫੀਟਾਮਾਈਨ, ਹੈਰੋਇਨ ਅਤੇ ਡਰੱਗ ਪ੍ਰੋਡਕਸ਼ਨ ਟੂਲਸ ਬਰਾਮਦ ਕੀਤੇ। ਟੋਰਾਂਟੋ ਪੁਲਿਸ ਨੇ ਦਸੰਬਰ 6 ਤੋਂ ਫੈਬਰੂਰੀ 4 ਤੱਕ GTA ਵਿੱਚ ਹੋਰ ਸਰਚਸ ਕੀਤੇ ਜਿੱਥੇ ਉਹਨਾਂ ਨੂੰ $20,000 ਕੈਸ਼, ਹੋਰ ਡਰੱਗਸ, ਡਰੱਗ ਪੈਰਾਫਰਨੇਲੀਆ ਅਤੇ ਬ੍ਰੇਕ-ਇਨ ਟੂਲਸ ਮਿਲੇ। ਇਸ ਕੇਸ ਦੇ ਵਿੱਚ 3 ਬੰਦੇ ਅਰੈਸਟ ਹੋਏ ਨੇ। 45-year-old ਐਲਡਨ ਓਨੀਲ ਨਿਊਨਸ ਫਰਮ ਵਿਟਬੀ ਜਿਨ੍ਹਾਂ ਤੇ ਬ੍ਰੇਕ ਐਂਡ ਐਂਟਰ, ਬ੍ਰੇਕ ਇਨ ਟੂਲਸ ਪੋਜੈਸ਼ਨ, ਡਰੱਗ ਟ੍ਰੈਫਿਕਿੰਗ ਤੇ ਕ੍ਰਾਈਮ ਪ੍ਰੋਸੀਡਸ ਪੋਜੈਸ਼ਨ ਦੇ ਚਾਰਜਸ ਲੱਗੇ ਨੇ। 36-year-old ਇੰਦਰਦੀਪ ਸਿੰਘ ਸਹੋਤਾ ਫਰਮ ਬਰੈਂਪਟਨ, ਇਹਨਾਂ ਤੇ ਡਰੱਗ ਟ੍ਰੈਫਿਕਿੰਗ, ਡਰੱਗ ਪ੍ਰੋਡਕਸ਼ਨ ਟੂਲਸ ਪੋਜੈਸ਼ਨ ਤੇ ਕ੍ਰਾਈਮ ਪ੍ਰੋਸੀਡਸ ਪੋਜੈਸ਼ਨ ਦਾ ਇਲਜ਼ਾਮ ਲੱਗਿਆ ਹੈ। ਸ਼ਿਵਾਂਸ਼ ਸ਼ਰਮਾ 34-year-old ਨੇ ਫਰਮ ਕਲੇਨਬਰਗ, ਇਹ ਮੌਂਟਰੀਅਲ ਵਿੱਚ ਅਰੈਸਟ ਕੀਤੇ ਗਏ। ਡਰੱਗ ਟ੍ਰੈਫਿਕਿੰਗ ਤੇ ਡਰੱਗ ਪ੍ਰੋਡਕਸ਼ਨ ਟੂਲਸ ਪੋਜੈਸ਼ਨ ਦੇ ਚਾਰਜਸ ਲੱਗੇ ਨੇ। ਪੁਲਿਸ ਹੁਣ ਵੀ 4 ਸਸਪੈਕਟਸ ਦੀ ਤਲਾਸ਼ ਵਿੱਚ ਹੈ ਅਤੇ ਪਬਲਿਕ ਦੀ ਮਦਦ ਮੰਗ ਰਹੀ ਹੈ। ਇਹ ਸਸਪੈਕਟਸ 20 ਤੋਂ 40 ਸਾਲ ਦੇ ਵਿੱਚ ਨੇ ਅਤੇ ਡਿਫਰੈਂਟ ਆਊਟਫਿਟਸ ਵਿੱਚ ਦੇਖੇ ਗਏ ਸੀ। ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤਾਂ ਉਹ 22 ਡਿਵੀਜ਼ਨ ਮੇਜਰ ਕ੍ਰਾਈਮ ਯੂਨਿਟ ਜਾਂ ਕ੍ਰਾਈਮ ਸਟਾਪਰਸ ਨੂੰ ਕੰਟੈਕਟ ਕਰ ਸਕਦੇ ਨੇ। Ymedia Group, the fastest growing media group in North America.